जयकारे पौड़ारी दा बोल साचे दरबार की जय। सारे ने की कहना है, कहना आ बाबा कदे साडे वेड़े, आ बाबा कदे साडे वेड़े, आ पहुंचे गुड मॉर्निंग सारे। अज सवेर 4 बजे घरों निकले हुए सवेरे सवेर पहली यार साडे बंदिया ने कोई चज का काम करन लग्या धार्मिक जगह ते जाके, नहीं तां इन्हां दे कोल धार्मिक नाम है। जयकारा बाबा बालक नाथ दा बोल साचे दरबार की जय। ਆਪਾਂ ਜੀ 4 ਵਜੇ ਦੇ ਨਿਕਲੇ ਆ, 6 ਵੱਜ ਚੁੱਕੇ ਆ ਤੇ ਆਪਾਂ ਹਾਲੇ ਤੱਕ ਨੰਗਲ ਹੀ ਪਹੁੰਚੇ ਆ ਤੇ ਹਾਲੇ ਵੀ ਸਾਨੂੰ ਘੰਟਾ ਡੇਢ ਘੰਟਾ ਲੱਗੇ ਜਾਣਾ ਜਾਂਦੇ ਜਾਂਦੇ। ਤੇ ਮੈਂ ਤਾਂ ਪਹਿਲੀ ਵਾਰ ਹੀ ਚੱਲਿਆ ਯਾਰ। ਕੌਣ ਕੌਣ ਪਹਿਲੀ ਵਾਰ ਚੱਲਾ? ਮੈਂ ਪਹਿਲੀ ਵਾਰ ਚੱਲਾ। ਉਹ ਪਿਛਲੇ ਦੋਨੋਂ ਪਹਿਲੀ ਵਾਰ ਚੱਲੇ ਆ, ਮੈਂ ਤਾਂ ਗਿਆ 4-5 ਵਾਰ ਤੇ ਅੱਜ ਉਹ ਹੁਣ ਮੈਂ ਕਾਫੀ ਟਾਈਮ ਬਾਅਦ ਚੱਲਾ ਤੇ ਚਲੋ ਜਾ ਕੇ ਦੇਖਦੇ ਆ। ਕੱਟੇ ਹੋਏ ਸੀਗਾ ਹਾਂ ਤੇ ਮੈਂ 7-8 ਮਹੀਨੇ ਹੋ ਗਏ ਮੈਂ ਸੋਚਿਆ ਹੀ ਤੇ ਫਿਰ ਮੈਂ ਕਿਸੇ ਦਾ ਸਟੋਰੀ ਵਲੌਗ ਦੇਖਿਆ ਸਾਹਿਲ ਸਧੇੜੇ ਦਾ, ਫਿਰ ਮੈਨੂੰ ਜਾ ਕੇ ਯਾਦ ਆਇਆ ਆ ਕਿ ਮੈਂ ਵੀ ਸੁਖਨਾ ਸੁਖੀ ਬਾਲਕ ਨਾ ਜਾਣ ਦੀ ਤਾਂ ਕਰਕੇ ਚੱਲੇ ਆ। ਦਰਅਸਲ ਇਹਨਾਂ ਨੀਂਦ ਨਹੀਂ ਸੀ ਯਾਰ, ਇਹ ਟਾਈਮ ਪਾਸ ਲੱਭਦੇ ਫਿਰ ਕਹਿੰਦੇ ਚੱਲ ਬਾਬੇ ਦੇ ਹੀ ਜਾ ਜਾਂਦੇ ਸੀ। ਨਹੀਂ ਨਹੀਂ ਵੀਰ, ਉਹ ਪਿੱਛੇ ਵਾਲੇ ਬੰਦੇ ਨੂੰ ਪਤਾ ਮੇਰਾ, ਅਜਾ ਤੂੰ ਪਹਿਲਾਂ ਗੱਲ ਕਰੀ ਹੋਣੀ। ਮੈਂ ਇਹਨਾਂ ਨੂੰ ਉਦੋਂ ਹੀ ਕਹਿੰਦਾ ਸੀ ਜਲਦੀ ਚੱਲੀਏ ਤੇ ਹੁਣ ਮਾੜਾ ਮਾੜਾ ਦਿਨ ਚੜਨ ਲੱਗ ਗਿਆ, ਰਾਤ ਦੇ ਨਿਕਲੇ ਸੀ ਰਾਤ ਜੀ ਨੂੰ, ਹੁਣ ਮਾੜਾ ਮਾੜਾ ਦਿਨ ਚੜਨ ਲੱਗ ਗਿਆ। ਜੇ ਕਿਤੇ ਆਪਾਂ ਰੁਕਾਂਗੇ ਤੇ ਤੁਹਾਨੂੰ ਅੱਗੇ ਫਿਰ ਦਿਖਾਵਾਂਗੇ, ਚਾਹ ਚੂਹ ਤਾਂ ਪੀਣੀ ਆ ਕਿਤੇ, ਕਿਉਂ ਵੀ ਭੁੱਲਰ ਬਾਈ ਮੈਂ ਤਾਂ ਘਰੀ ਗਈ ਹੁੰਦਾ ਸੀ। ਚਲੋ ਵੀ ਰੁਕੇ ਹੀ ਨਹੀਂ ਨਾਲੇ, ਅੱਜ ਸਾਰੇ ਨਹਾ ਕੇ ਨਿਕਲੇ ਨੇ ਵੀਰਿਓ, ਸਵੇਰੇ ਤੜਕੇ ਤੜਕੇ ਨਹਾ ਕੇ, ਪਰ ਭੁੱਲਰ ਨੇ ਰਾਤ ਦਾ ਨਹਾਤਾ ਹੀ, ਭੁੱਲਰ ਦਾ ਮੂੰਹ ਹੱਥ ਧਵਾ ਦੇਣਾ ਆਪਾਂ ਉੱਥੇ। ਚਲੋ ਬਾਕੀ ਅੱਗੇ ਮਿਲਦੇ ਹਾਂ। ਸੋ ਦੋਸਤੋ, ਮੌਸਮ ਬਹੁਤ ਘੈਂਟ ਹੋਇਆ ਆ, ਮੀਂਹ ਵਾਲਾ ਮੌਸਮ ਆ, 6:30 ਵੱਜ ਗਏ ਤੇ ਆਪਾਂ ਓਕੇ ਰਿਪੋਰਟ ਆ। ਤੇ ਇੱਥੋਂ ਕਿੰਨੇ ਕਿਲੋਮੀਟਰ ਰਹਿ ਗਿਆ ਬੁੱਲਰ? ਰਹਿ ਗਿਆ 65 ਕਿਲੋਮੀਟਰ ਰਹਿ ਗਿਆ ਤੇ ਚਾਹ ਪੀ ਲਈਏ ਰੁਕ ਕੇ। ਸਾਰੀ ਚੜਾਈ ਆ ਜੋਨ ਸਿੰਘਾ, ਓਏ ਦੁਬਾਰਾ ਦਬਾ ਜੋਨ ਸਿੰਘਾ ਦੀ ਐਂਟਰੀ ਯੋਂਗਸ ਗੈਂਗ। ਹੁਣ ਸਾਰਾ ਬਸ ਸੱਪ ਬਣਨ ਵਾਲਾ ਹੀ ਆ ਰੋਡ ਦਾ, ਹੈ ਬੁੱਲਰ? ਚਾਰ ਚਾਹ ਲਵਾਤੀਆਂ, ਹੋਰ ਜੋ ਕੁਛ ਕਹਿਣਾ ਆਪੀ ਕਹਿ ਦੋ ਤੇ ਤੁਹਾਡਾ ਜੋ ਆਪਣਾ ਆਪਣਾ ਮੈਡੀਸਨ ਵਗੈਰਾ ਤੁਹਾਡੀ ਮਿਲਦੀ ਇੱਥੇ। ਤੇ ਚਲੋ ਜੀ ਅੱਗੇ, ਹੁਣ ਚਾਹ ਚੂ ਪੀ ਲਈਏ ਫਿਰ ਅੱਗੇ ਦੇਖਦੇ ਹਾਂ, ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਏਦਾਂ ਦੇ ਮੌਸਮ ਦੇ ਵਿੱਚ ਜਿਹੜਾ ਘੁੰਮਣ ਦਾ ਸਵਾਦ ਆ ਨਾ ਉਹ ਅਲੱਗ ਆ, ਤੇ ਚਾਹ ਪੀਣ ਦਾ ਜਿਹੜਾ ਸਵਾਦ ਆ ਏਦਾਂ ਖੜ ਕੇ ਕੋਈ ਪਤਾ ਨਹੀਂ ਕੱਲ ਨੂੰ ਆਈਏ, ਕੋਈ ਕਹਿੰਦੇ ਇੱਧਰ ਜਿਹਨੇ ਜਿਹਨਾਂ ਦਾ ਕੰਮ ਦੇਣਾ ਤੂੰ, ਮੈਂ ਤਾਂ ਕਿੰਨਾ ਕਾਲਾ ਹੋਏ। ਸਾਰਿਆਂ ਨੇ ਕੀ ਕਹਿਣਾ ਹੈ? ਕਹਿਣਾ ਆ ਬਾਬਾ ਕਦੇ ਸਾਡੇ ਵੇੜੇ, ਆ ਬਾਬਾ ਕਦੇ ਸਾਡੇ ਵੇੜੇ, ਰੋਟ ਦਾ ਭੋਗ ਲਵਾਵਾਂ ਤੋ ਤੋ ਪੀਵਾਂ ਚਰਣ ਮੈਂ ਤੇ, ਆ ਬਾਬਾ ਕਦੇ ਸਾਡੇ ਵੇੜੇ, ਜੈ ਬਾਬਾ ਬਾਲਕ ਨਾਥ, ਜੈ ਬਾਬਾ ਬਾਲਕ ਨਾਥ, ਜੈ ਬਾਬਾ ਬਾਲਕ ਨਾਥ। ਆ ਰੋਡ ਤੇ ਤਾਂ ਸੱਪ ਬਣਾਉਣਾ ਪੈਣਾ ਸੱਪ ਭਾਈ, ਭਾਜੀ ਹੁਣ ਦੇਖਿਓ ਕੂਣੀ ਮੋੜ ਆ ਰਿਹਾ ਉਧਰ ਪਹਾੜੀ ਪਹਾੜ। ਸੋ ਦੋਸਤੋ, ਸਵੇਰ ਦੇ 8 ਵਜੇ ਇੱਥੇ ਰਸ਼ ਚੈੱਕ ਕਰ ਸਕਦੇ ਹਾਂ ਆਪਾਂ, ਸ਼ਾਹ ਤਲਾਈ ਪਹੁੰਚ ਚੁੱਕੇ ਹਾਂ ਤੇ ਸ਼ਾਹ ਤਲਾਈ ਵਾਲਾ ਮੰਦਿਰ ਆਪਾਂ ਸ਼ਾਇਦ ਆਉਂਦੇ ਹੋਏ ਆਵਾਂਗੇ, ਦਰਸ਼ਨ ਕਰਾਂਗੇ। ਹਾਂ ਆਉਂਦੇ ਹੋਏ ਆਵਾਂਗੇ ਜੇ ਆਪਾਂ ਉੱਪਰੋਂ ਟਾਈਮ ਤੇ ਵਿਹਲੇ ਹੋ ਗਏ। ਤੇ ਬਾਕੀ ਅੱਗੇ ਹੁਣ ਮੰਦਿਰ ਗੁਫਾਲ ਨੂੰ ਚੱਲੇ ਹਾਂ ਸਾਰੇ, ਉੱਥੇ ਉੱਪਰ ਮੱਥਾ ਟੇਕਣ, ਉੱਥੇ ਮਿਲਦੇ ਹਾਂ। ਲਓ ਜੀ ਸੰਗਤਾਂ ਦੇਖੋ ਤੁਸੀਂ, ਜਾ ਰਹੀਆਂ ਬਾਬਾ ਜੀ ਤੇ ਬੱਸਾਂ ਆਈ ਜਾਂਦੀਆਂ ਜਾਈ ਜਾਂਦੀਆਂ ਬੱਸਾਂ ਆਈ, ਉੱਪਰ ਨੂੰ ਜਾਣਾ ਉੱਪਰ ਨੂੰ ਜਾਣਾ ਉੱਪਰ ਨੂੰ ਜਾਣਾ ਉੱਪਰ ਗੱਡੀ ਜਾਊ। ਹਾਂ ਹਾਂ ਬੱਸ ਚੜ ਗਈ, ਸੰਗਤਾਂ ਮਰੋ ਸੰਗਤ ਬਹੁਤ ਰਸ਼ ਆ, ਮੈਨੂੰ ਥੱਲੋਂ ਆਉਂਦੇ ਨੂੰ ਐਂ ਲੱਗਦਾ ਨਹੀਂ ਸੀ ਉੱਤੇ ਇੰਨਾ ਰਸ਼ ਹੋਊਗਾ। ਆ ਬਾਲਟੀ ਨਾ ਵੱਜੇ ਦੀ ਇਹਦਾ ਬਾਅਦ ਚੋਂ ਬਾਬੇ ਸੰਗਤਾਂ ਪਹੁੰਚਣ ਤੋਂ ਪਹਿਲਾਂ ਮੱਥਾ ਮੁੱਥਾ ਟੇਕ ਲਓ, ਮੈਂ ਤੁਹਾਨੂੰ ਆ ਪਹੁੰਚੇ ਦਰਬਾਰ ਬਾਬਾ ਜੀ ਤੇਰੇ ਆ ਪਹੁੰਚੇ, ਚਾਹ ਲੱਗੇ ਚੱਕ ਕੇ ਜਾਣਾ ਵੀਰੇ ਆਉਣ ਲੱਗੇ।
ਲਓ ਬਈ ਹੁਣ ਤੁਰ ਕੇ ਜਾਣਾ ਪੈਣਾ ਗੱਡੀ ਇੱਧਰ ਲਵਾ ਦੀ ਇਹਨਾਂ ਨੇ ਕਹਿੰਦੇ ਕਿ ਗੱਡੀ ਨਹੀਂ ਆਣੀ ਪਰ ਉਹ ਟੈਂਪੂ ਟਰੈਵਲ ਤਾਂ ਜਾਈ ਜਾਂਦੀ ਆ ਪਰ ਚਲੋ ਕੋਈ ਨਾ ਮੈਂ ਬਹੁਤ ਟਾਈਮ ਬਾਅਦ ਆਇਆ ਹਾਂ ਤੇ ਮੈਂ ਤਾਂ ਪਹਿਲੀ ਵਾਰੀ ਆਇਆ ਹਾਂ ਤੁਸੀਂ ਪਹਿਲੀ ਵਾਰ ਆਏ ਹੋ ਬਹੁਤ ਟਾਈਮ ਬਾਅਦ ਆਇਆ ਆਉਂਦਾ ਮੈਂ ਤਾਂ ਭੁੱਲਰ ਪਹਿਲੀ ਵਾਰੀ ਆਇਆ ਹਾਂ ਕਿ ਅੱਛਾ ਤੂੰ ਵੀ ਪਹਿਲੀ ਵਾਰੀ ਆਇਆ घोड़े नी मिलदे अच्छा उत्ते बैके जाना खच्चर ते चढ़ फिर इधर ओरे ला खच्चर दादा भाई तेनू ये आप टेंपू है प्यार बहुत मिल रहा भरा नूं ਓਏ ਭੁੱਲਰ ਕਿੱਥੇ ਗਿਆ ਸਪੀਡਾਂ ਬੜੀਆਂ ਸਪੀਡਾਂ ਚਲੋ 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 ਦੌੜੋ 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 ਭੁੱਲਰ ਓ ਭੁੱਲਰ ਕੱਲਾ ਹੀ ਤਾਂ ਤੁਰੀ ਇੰਨਾ ਨਹੀਂ ਇੰਨੀ ਸੰਗਤ ਆ ਨਹੀਂ ਸੰਗਤ ਆ ਕਹਿੰਦਾ ਚਲੋ ਬਈ ਆਪਣੇ ਘਰ ਤੋਂ ਲੈ ਕੇ ਉਹਨੂੰ ਸੋਚ ਤੱਕ ਦਾ ਰਹੀ ਆ ਕੌਣ ਕਹਿੰਦਾ ਉਹ ਪਰੇ ਤੱਕ ਜਾਣਾ ਆਪਾਂ ਖੜ ਜਾ ਕਹਿੰਦਾ ਲੈ ਲਈਏ ਮੈਂ ਕਹਿੰਦਾ चलो बंदा नी पिछे छड़ सकदे ब्रो मी पैन लग गया तू देख ला हां वधिया काम कीता डर है मठिया च ना वजे इधर रह प्रसाद ले लिया लास्ट दुकान तू लेना प्रसाद लो जी जय बाबा जी हले तो इना रश है नी हले तो आ रहे पर जिना थले रश है ना तो मैं कहना भर देना सारा आप टाइम ते आ गए सामने आ गया जी मंदिर जिथे आप मत्था टेकना तो सारे नंगे पैरी तो आप बूटा च आ गए यार पुलिस वाले ने कहा थले उत्ते है यार कितने ला दें अगे तो मंदिर आ नहीं इतने लाने पैने अपा यार जयकारे पौड़ारी दा बोल साचे दरबार की जय लैंच लग गई बंद कर गया
ਤੇ ਪਾਰਕਿੰਗ ਚ ਆ ਗਏ ਬਾਈ ਗੱਡੀ ਚੱਕੀਏ ਤੇ ਉਹ ਤੋਂ ਬਾਅਦ ਹੁਣ ਆਪਾਂ ਥੱਲੇ ਮੰਦਰ ਮੱਥਾ ਟੇਕੇ ਛਾਤ ਲਾਈ ਇੱਕ ਕਿਹੜਾ ਹੋਰ ਲੈ ਪਾਣੀ ਜਿਹੜੇ ਪਹਿਲੀ ਵਾਰ ਆਇਆ ਇਹਨਾਂ ਨੂੰ ਘਮਾਉਣਾ ਆ ਆਪਾਂ ਤੇ ਚਲੋ ਚਲੀਓ ਹੋਈ ਆਪਾਂ ਪਹੁੰਚ ਗਏ ਆ ਸੋ ਪਿਆਰ ਇੱਦਾਂ ਹੀ ਮਿਲਦਾ ਰਹਿੰਦਾ ਕੂਲਰ ਥੱਕਿਆ ਤੇ ਨਾ ਥੱਕਿਆ ਤੇ ਨਾ ਪਿੱਛੋਂ ਨਾ ਥੱਕ ਲੈ ਚਲੀਏ ਚਲੀਏ ਓਕੇ ਬਾਈ ਭੁੱਖ ਲੱਗੀ ਆ ਕੁਛ ਖਿਲਾਓ ਮੈਨੂੰ ਆਹੋ ਪਹਿਲਾਂ ਕੁਛ ਖਾ ਲਈਏ ਜੀ ਦੋ ਘੰਟੇ ਤਿੰਨ ਘੰਟੇ ਹੋ ਗਏ ਕੁਛ ਨੀ ਖਾਧਾ ਸਵੇਰ ਦੀ ਇਕੱਲੀ ਚਾਹ ਪੀਤੀ ਆ ਬਈ ਦਰਸ਼ਨ ਤੋਂ ਬਾਅਦ ਅਸੀਂ ਕੁਛ ਖਾਵਾਂਗੇ ਸੋਚਿਆ ਹੋਇਆ ਸੀਗਾ ਤੇ ਦਰਸ਼ਨ ਹੁਣ ਹੋ ਗਏ ਕੰਪਲੀਟ ਤੇ ਜੇ ਕੋਈ ਲੋੜ ਹੋਈ ਤਾਂ ਸਾਨੂੰ ਦੱਸ ਦਿਓ ਬੈਠੇ ਛੇ ਛੇ ਨਾਨ ਖਾਣਗੇ ਤੇਰੀ ਸਿਹਤ ਨਾਲ ਡੇਢ ਬੋਲ ਰਿਹਾ ਨਾ।